BC ਵਿੱਚ ਮਿਨੀਮਮ ਵੇਜ ਤੇ ਕੰਮ ਕਰ ਰਹੇ ਵਰਕਰਾਂ ਦੀਆਂ ਤਨਖਾਹਾਂ ਇਸ ਸਾਲ ਜੂਨ ਤੋਂ ਵੱਧ ਜਾਣਗੀਆਂ, ਜਦ 1 ਜੂਨ ਤੋਂ ਸੂਬੇ ਦਾ ਪ੍ਰਤੀ ਘੰਟਾ ਮਿਨੀਮਮ ਵੇਜ $16.75 ਤੋਂ ਵੱਧ ਕੇ $17.40 ਹੋ ਜਾਵੇਗਾ। 65 ਸੈਂਟ ਦਾ ਇਹ ਵਾਧਾ 3.9% ਬਣਦਾ ਹੈ, ਜੋ ਕਿ ਸੂਬਾ ਸਰਕਾਰ ਮੁਤਾਬਿਕ 2023 ਵਿੱਚ BC ਦੇ ਸਾਲਾਨਾ ਔਸਤ ਇਨਫਲੇਸ਼ਨ ਰੇਟ ਬਰਾਬਰ ਹੈ। BC ਵਿੱਚ ਇਨਫਲੇਸ਼ਨ ਦੇ ਹਿਸਾਬ ਨਾਲ ਮਿਨੀਮਮ ਵੇਜ ਪਹਿਲੀ ਵਾਰ 2022 ਵਿੱਚ ਵਧਾਇਆ ਗਿਆ ਸੀ, ਜਦਕਿ 2023 ਵਿੱਚ ਇਹ ਵਾਧਾ 6.9% ਸੀ। ਜਦੋਂ ਸਾਡੀ ਸਰਕਾਰ ਬਣੀ ਸੀ 2017 ਦੇ ਵਿੱਚ ਮਿਨੀਮਮ ਵੇਜ ਸਾਡੇ BC ਦੀ ਬਾਕੀ ਸਾਰੇ ਕੈਨੇਡਾ ਨਾਲੋਂ ਵਨ ਆਫ ਦਾ ਲੋਐਸਟ ਸੀਗੀ, ਕਿਉਂਕਿ ਪਹਿਲੇ 10 ਸਾਲ ਇੱਕ ਸਰਕਾਰ ਨੇ ਉਹਨਾਂ ਦੀ ਮਿਨੀਮਮ ਵੇਜ ਨੂੰ ਫਰੀਜ਼ ਕਰ ਰੱਖਿਆ ਸੀਗਾ। ਤੇ ਅਸੀਂ ਜਦੋਂ ਆਏ ਤੇ ਅਸੀਂ ਕਿਹਾ ਨਹੀਂ, ਜਿਹੜੇ ਸਾਡੇ ਲੋਅਸਟ ਪੇਡ ਵਰਕਰ ਹੈਗੇ ਆ ਉਹਨਾਂ ਨੂੰ ਵੀ ਆਪਣੀਆਂ ਜ਼ਿੰਦਗੀਆਂ ਸੁਖਾਲੇ ਬਣਾਉਣ ਦਾ ਤੇ ਜ਼ਿੰਦਗੀਆਂ ਨੂੰ ਆਪਣੇ ਬੱਚਿਆਂ ਦੇ ਜਿਹੜੇ ਹੋਰ ਹੈਗੇ ਆ ਪ੍ਰੋਗਰਾਮ ਉਹਨਾਂ ਨੂੰ ਸਪੋਰਟ ਕਰਨ ਲਈ ਫੂਡ, ਗਰੋਸਰੀ, ਕਲੋਥਿੰਗ, ਸਾਰਾ ਕੁਝ ਉਹਨਾਂ ਨੂੰ ਵੀ ਸਪੋਰਟ ਚਾਹੀਦੀ ਹੈਗੀ ਆ। ਸੂਬਾ ਸਰਕਾਰ ਮੁਤਾਬਿਕ ਘੱਟੋ ਘੱਟ 8 ਹੋਰ ਕੈਨੇਡੀਅਨ ਜੁਰਿਸਡਿਕਸ਼ਨਸ ਵਿੱਚ ਵੀ ਮਿਨੀਮਮ ਵੇਜ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੀ ਆਧਾਰ ਤੇ ਨਿਰਧਾਰਤ ਇਨਫਲੇਸ਼ਨ ਰੇਟ ਨਾਲ ਹੀ ਵਧਾਇਆ ਜਾਂਦਾ ਹੈ। BC ਦੇ ਲੇਬਰ ਮੰਤਰੀ ਹੈਰੀ ਬੇਂਸ ਮੁਤਾਬਿਕ ਹੁਣ BC ਸਰਕਾਰ ਵੱਲੋਂ ਵੀ ਆਪਣੀ ਇਸ ਵਚਨਬੱਧਤਾ ਨੂੰ ਕਾਨੂੰਨ ਵਿੱਚ ਬਦਲਿਆ ਜਾ ਰਿਹਾ ਹੈ। ਹੁਣ ਅਸੀਂ ਕੱਲ ਲੈਜਿਸਲੇਸ਼ਨ ਇੰਟਰੋਡਿਊਸ ਕੀਤੀ ਆ, ਜਿਹੜੇ ਨਾਲ ਇਹ ਇੱਕ ਲਾਅ ਬਣ ਜਾਏਗਾ BC ਦੇ ਵਿੱਚ ਕਿ ਨਾ ਕਿ ਹਰੇਕ ਸਾਲ ਕੈਬਨਿਟ ਡਿਸਾਈਡ ਕਰੇ ਕਿੰਨਾ ਮਿਨੀਮਮ ਵੇਜ ਵਧਣਾ ਚਾਹੀਦਾ। BC ਸਰਕਾਰ ਦਾ ਕਹਿਣਾ ਹੈ ਕਿ ਬਿੱਲ 2 ਵਿੱਚ ਸੋਧਾਂ ਕਰਕੇ ਮਿਨੀਮਮ ਵੇਜ ਵਿੱਚ ਕੀਤਾ ਜਾਣ ਵਾਲਾ ਵਾਧਾ ਲੰਘੇ ਸਾਲ ਵਿੱਚ ਔਸਤ ਇਨਫਲੇਸ਼ਨ ਦਰ ਦੀ ਆਧਾਰ ਤੇ ਹੀ ਨਿਰਧਾਰਿਤ ਕੀਤਾ ਜਾਵੇਗਾ। ਇਸ ਤਰ੍ਹਾਂ ਵਰਕਰਸ ਅਤੇ EMPLOYERS ਨੂੰ ਨਿਸ਼ਚਿਤਤਾ ਮਿਲੇਗੀ। ਦੂਜੇ ਪਾਸੇ ਮਿਨੀਮਮ ਵੇਜ ਤੇ ਕੰਮ ਕਰਨ ਵਾਲਿਆਂ ਅਤੇ ਉਹਨਾਂ ਦੇ ਹੱਕਾਂ ਲਈ ਆਵਾਜ਼ ਉਠਾਉਣ ਵਾਲਿਆਂ ਦਾ ਕਹਿਣਾ ਹੈ ਕਿ ਮਿਨੀਮਮ ਅਤੇ ਲਿਵਿੰਗ ਵੇਜ ਦਰਮਿਆਨ ਅੰਤਰ ਘਟਾਉਣ ਲਈ ਵਧੇਰੇ ਕਦਮ ਚੁੱਕਣ ਦੀ ਲੋੜ ਹੈ, ਜੋ ਕਿ ਇਸ ਸਮੇਂ ਮੈਟਰੋ ਵੈਨਕੂਵਰ ਵਿੱਚ $8 ਤੋਂ ਵੱਧ ਬਣਦਾ ਹੈ। This is obviously good news. Increases to the minimum wage are always a good thing for workers who are really struggling to get by. The living wage for Metro Vancouver is now $25.68 an hour. So that $8 gap works out over the course of a year to be about $15,000 that a worker needs to find in order to be able to pay for rent and food and basic essentials. So it needs to match up, because while I live at home, my brother live at home, so we live with our parents, so we're covered in that sense. But people that live by themselves, obviously rent is super expensive. Yeah, it's good. I mean, it increases like $4 extra a day. So, yeah, it's a small increase, but it does affect, I guess, it's not that much increase because everything else is rising up as well, right? And I'm an international student, so it is more hard for me because I'm working part-time. At least they're doing something about it. But I'd like it to be somewhere around 19, I guess. ਦੂਜੇ ਪਾਸੇ ਸਰੀ ਬੋਰਡ ਆਫ ਟ੍ਰੇਡ ਵੱਲੋਂ ਇਨਫਲੇਸ਼ਨ ਰੇਟ ਦੇ ਹਿਸਾਬ ਨਾਲ ਮਿਨੀਮਮ ਵੇਜ ਵਿੱਚ ਵਾਧੇ ਦੀ ਆਲੋਚਨਾ ਕੀਤੀ ਜਾ ਰਹੀ ਹੈ, ਜਿਨ੍ਹਾਂ ਦੀ ਰਾਏ ਵਿੱਚ ਕਾਰੋਬਾਰਾਂ ਲਈ ਇਹ ਐਲਾਨ ਪਿਛਲਾ ਸਾਲ ਖਤਮ ਹੋਣ ਤੋਂ ਪਹਿਲਾਂ ਹੋਣਾ ਚਾਹੀਦਾ ਸੀ ਅਤੇ ਸਰਕਾਰ ਨੂੰ ਕਾਰੋਬਾਰਾਂ ਦੇ ਖਰਚੇ ਘਟਾਉਣ ਵੱਲ ਤਵੱਜੋ ਦੇਣੀ ਚਾਹੀਦੀ ਹੈ। Right now, every single cost is increasing, and it is so unsustainable as it is right now. And inflation itself is unexpected. We don't know what inflation is going to be in any given year. How is it that businesses are going to be able to plan? The statement of the NDP is absolutely false. BC ਵਿੱਚ ਆਪੋਜੀਸ਼ਨ ਪਾਰਟੀ BC ਯੂਨਾਈਟਿਡ ਦੇ ਸ਼ੈਡੋ ਮਿਨਿਸਟਰ ਫॉर ਲੇਬਰ ਗ੍ਰੈਗ ਕਾਇਲੋ ਦਾ ਕਹਿਣਾ ਹੈ ਕਿ BC ਲਿਬਰਲ ਸਰਕਾਰ ਤੇ ਮਿਨੀਮਮ ਵੇਜ ਨਾ ਵਧਾਉਣ ਦਾ ਇਲਜ਼ਾਮ ਗਲਤ ਹੈ। BC ਸਰਕਾਰ ਦੇ ਅੰਕੜਿਆਂ ਅਨੁਸਾਰ 2012 ਵਿੱਚ BC ਦਾ ਮਿਨੀਮਮ ਵੇਜ $10.25 ਸੀ, ਜੋ 2017 ਵਿੱਚ ਵੱਧ ਕੇ $11.35 ਤੱਕ ਹੀ ਪਹੁੰਚਿਆ ਸੀ। The rate was increased. BC was having a look at what the minimum wage rate was across Canada. And there was a decision that the minimum wage rate in BC was about middle of the pack. We certainly the highest in Canada, but we certainly weren't lowest. ਅਤੇ ਕਾਇਲੋ ਦੀ ਰਾਏ ਵਿੱਚ ਇਨਫਲੇਸ਼ਨ ਦਰ ਦੇ ਹਿਸਾਬ ਨਾਲ ਮਿਨੀਮਮ ਵੇਜ ਵਿੱਚ ਵਾਧਾ ਫਾਇਦੇਮੰਦ ਵਿਚਾਰ ਤੇ ਹੋ ਸਕਦਾ ਹੈ, ਪਰ ਇਸ ਨੂੰ ਇੱਕ ਕਾਨੂੰਨ ਬਣਾਉਣਾ ਸਰਕਾਰਾਂ ਲਈ ਤੰਗੀਆਂ ਪੈਦਾ ਕਰ ਸਕਦਾ ਹੈ। As we saw during the epidemic, inflation rates were, in the upper 7.8, 7.9, 8% range. I think that it's always worthwhile for government to have some flexibility, the ability to have a look at what the CPI rate is and to make a decision based on all the other pressures that British Columbians might be seeing in a given year. ਬੇਂਸ ਦਾ ਕਹਿਣਾ ਹੈ ਕਿ ਸਰਕਾਰ ਅਫੋਰਡੇਬਿਲਿਟੀ ਵਧਾਉਣ ਲਈ ਕਦਮ ਚੁੱਕ ਰਹੀ ਹੈ, ਜਦਕਿ ਕਾਰੋਬਾਰਾਂ ਦੀ ਸਹਾਇਤਾ ਲਈ ਵੀ ਪ੍ਰੋਗਰਾਮ ਮੌਜੂਦ ਹਨ, ਜਦਕਿ ਮਿਨੀਮਮ ਵੇਜ ਵਿੱਚ ਵਾਧੇ ਨੂੰ ਇਨਫਲੇਸ਼ਨ ਦਰ ਨਾਲ ਜੋੜਨ ਦੀ ਸਲਾਹ ਚੈਂਬਰ ਆਫ ਕਾਮਰਸ ਤੋਂ ਵੀ ਆਈ ਸੀ ਅਤੇ ਹੁਣ ਹਰ ਸਾਲ 1 ਜੂਨ ਤੋਂ ਅਜਿਹਾ ਹੀ ਹੋਵੇਗਾ। ਜਿਹੜਾ ਬਿਜ਼ਨਸ ਦੀ ਸਪੋਰਟ ਆ
ਉਹ ਜਿਹੜੇ ਹੈਗੇ ਮਿਨੀਮਮ ਵੇਜ ਵਰਕਰ ਆ ਉਹਨਾਂ ਦੇ ਸਿਰ ਤੇ ਨਹੀਂ ਹੋਣੀ ਚਾਹੀਦੀ, ਉਹਨਾਂ ਪਿੱਛੇ ਸੁੱਟ ਕੇ ਨਹੀਂ ਹੋਣੀ। ਜਵਾਦ ਸਿੱਦੀਕੀ, ਓਮਨੀ ਨਿਊਜ਼, ਸਰੀ।